ਆ ਸਰ ਜੀ ਚੈੱਕ ਕਰਨਾ ਜ਼ਰਾ ਆ ਬਣਾਇਆ ਜਿਹੜੀਆਂ ਮੈਸ਼ਰ ਤੇ ਆ ਜਿਹੜਾ ਮੂੰਹ ਰੱਖਿਆ ਅੱਗੋਂ 31 ਇੰਚ ਆ ਪਿਛਲੀ ਸਾਈਡ ਤੋਂ ਆ ਹੈ ਇਹ 25 ਇੰਚ ਠੀਕ ਆ ਤੇ ਆ ਹੈ ਵਾ ਹਾਈਟ ਇਹਦੀ ਆ ਜਿਹੜਾ ਮੂੰਹ ਵਾਲੀ ਸਾਈਡ ਦੇ ਇਹਦੇ ਹੈ ਵਾ 31 ਇੰਚ ਆ 18 ਇੰਚ ਬਾਕੀ ਆ ਦੇਖ ਲਓ ਚੈੱਕ ਕਰ ਲਓ।